पंजाब उस हीरे का बहुत तगड़ा घाटा है जिदी एडी तिखी कलम सी यार। सत श्री अकाल जी, मैं हूं लखविंदर सिंह। जे आप मेरे चैनल सब्सक्राइब कर दो, बेल आइकन का बटन दबा दो, सिद्धू मूसेवाले जी की लाइव नवी तो नवी आवाज सुनने वास्ते। तो कह लिए सिद्धू मूसेवाले जी के जिहड़े पिता ने वादा किया कि मैं आने वाले समय दे विच मैं अपने पुत दे हजे भी 5-10 साल मैं उहदे गाने लैके चलांगा। जिहड़ा पंजाब दे मुद्दिआं दी गल करदा है। आओ नाल दी नाल आपां सोंग नूं देखना करांगे, इहने नाल दी नाल सोंग ते रिएक्शन करदे आं। आओ सोंग नूं देखना करांगे। पंजाब के अंदर हमारी सरकार आ गई 2024 में, हरियाणा के अंदर हमारी सरकार आ गई 2025 में, हरियाणा के हर खेत के डोले पे पानी पहुंचेंगे, ये हमारा वायदा नहीं है। कारण सिद्धू मूसेवाला बेबी या मर्सी ਤਾਨੂੰ ਸਾਡਾ ਪਿਛੋਕਰ ਤੇ ਸਾਡਾ ਲਾਣਾ ਦੇ ਦਿਓ, ਚੰਡੀਗੜ੍ਹ ਹਿਮਾਚਲ ਤੇ ਹਰਿਆਣਾ ਦੇ ਦਿਓ। देखो उन्होंने पंजाब की गल की है कि महाराजा रणजीत सिंह के समय से किड्डा वड्डा पंजाब हुंदा सी, किड्डा वड्डा ये राज्य हुंदा सी। ते कहिंदे सानू साडा पिछोकड़ साडा पुराना लाणा दे दिओ, सानू चंडीगढ़ हरमारा हिमाचल ते हरियाणा दे दिओ। पहले कहिंदे कौन सी अत ते अतवादी, गवाही दे दिओ, साडे बंदी सिंघां नूं जिन्हां दी सजा भी पूरियां हो गईआं उन्हां नूं रिहाई दे दिओ। ते सच्ची गल यार, पंजाब दे किन्ने खित्तिआं बारे अगला नॉलेज भी रखदा सी, अगले ने अपनी लिखत दे विच किस तरह का लिखिया भी होया सी यार। अज पंजाब नूं उस हीरे का बहुत तगड़ा घाटा है जिदी एडी तिखी कलम सी यार, जिन्ना चिर साडे हत्थां चों करियां नहीं ला दिंदे यार, जिन्ना दियां कह लईए सजावां भी पूरियां हो गईआं, हजे भी तुसीं बंदी बना के रख्या होया आ सरसे वाले साहब नूं जिहनूं परोल ते दूजे दिन तुसीं छड्ड दिंदे हो यार। उहने किहड़ा उहदा उहदे केस देखो ते इधर दे केस देखो यार, जिन्हां दी सजा पूरी हो गई उन्हां नूं कोई रिहाई नहीं, तो सरसे वाले सियाद नूं हजे भी रिहाइयां मिलदियां फिरदियां ने। ते पाणी छड्डो तुबका नहीं दिंदे, कहिंदे जे आ पंजाब अड़ जावे ना जे अपने हक्कां वास्ते, ते कहिंदे कह लईए तुबके दी गल कर तुसीं पाणियां दी गल करदे हो, उह तुबका वी बंद कर दांगे ना जे, ते अपने आप मजबूर हो जाओगे इह पंजाब नूं देण वास्ते। कहिंदा चंडीगढ़ खो रिहा, हिमाचल खो रिहा, हरियाणा खो रिहा, यार पंजाब दा ते छोटा जिहा टुकड़ा कर दित्ता तुसीं यार। किड्डी सच्चाई सी इहदे गाने दे विच, आओ देखिए। ਵੱਡਾ ਸੋਚ ਤੂੰ ਵੱਡਾ ਨੀਅਤ ਛੋਟੀ ਵਾਲਿਆ, ਕਿਉਂ ਪਕਾ ਨਾ ਖਾਈਦਾ ਫਿਰਦਾ ਟੋਪੀ ਵਾਲਿਆ। ਵੱਡਾ ਸੋਚ ਤੂੰ ਵੱਡਾ ਨੀਅਤ ਛੋਟੀ ਵਾਲਿਆ, ਕਹਿੰਦੇ ਕਿਉਂ ਖੈਂਦਾ ਫਿਰਦਾ ਪੱਗਾਂ ਵਾਲਿਆਂ ਨਾਲ ਟੋਪੀ ਵਾਲਿਆ। ਯਾਰ ਉਹ ਪੱਗਾਂ ਵਾਲੇ ਜਿਹੜੇ ਸਿੱਖ ਰੈਜੀਮੈਂਟ ਯਾਰ ਬਾਰਡਰਾਂ ਤੇ ਖਿਲਾਰੀ ਹੁੰਦੇ, ਅਗਲੇ ਹਿੱਕ ਤਾਣ ਕੇ ਸਾਹਮਣੇ ਕਰਦੇ ਨੇ। ਇਸ ਕਰਕੇ ਜੇ ਇਤਿਹਾਸ ਪੜ੍ਹ ਕੇ ਦੇਖੋਗੇ ਤੁਸੀਂ ਪਗੜੀ ਵਾਲੇ ਦਾ, ਤੇ ਮੈਂ ਇੱਥੋਂ ਤੱਕ ਕਹਿੰਦਾ ਕਿ ਯਾਰ ਜਿਹੜੀ ਤੁਸੀਂ ਅੱਜ ਇਸ ਹੀਰੇ ਨੂੰ ਜਿਹੜੇ ਨੂੰ ਅਸੀਂ ਗਵਾ ਬੈਠੇ ਹਾਂ, ਉਹਨੇ ਇਸ ਪੱਗ ਦਾ ਨਾਮ ਪਤਾ ਵਰਲਡ ਵਾਈਡ ਪਹੁੰਚਾ ਦਿੱਤਾ ਸੀ। ਜੇ ਅਸੀਂ ਆਪਣੇ ਸਿੱਧੂ ਮੂਸੇਵਾਲੇ ਦੀ ਗੱਲ ਕਰੀਏ ਨਾ, ਤੇ ਉਹਨੇ ਹੀ ਆ ਪੱਗ ਦਾ ਇਤਿਹਾਸ ਦੀ ਯਾਰ ਬੰਦਾ ਸਿੱਖ ਪਗੜੀ ਦੀ ਕਿੰਨੀ ਲਾਜ ਰੱਖਦਾ ਸੀ, ਤੇ ਕਈਆਂ ਨੇ ਯਾਰ ਸਾਡੇ ਵਾਲਿਆਂ ਨੇ ਇਹੋ ਤੱਕ ਅਜੇ ਵੀ ਕਹਿ ਲਈਏ ਕਿ ਡਿਸ ਕਰੀ ਜਾਂਦੇ ਨੇ ਕਿ ਇਹ ਗਾਣੇ ਦੇ ਵਿੱਚ ਨੰਗੀਆਂ ਨਚਾਈਆਂ ਨੇ। ਉਹ ਲਾਣ ਤਿਆਰ ਉਹ ਆ ਵੀ ਸੁਣ ਕੇ ਦੇਖ ਲਿਓ, ਉਹ ਬੰਦੇ ਨੂੰ ਮੈਸੇਜ ਹੈ ਤਕੜਾ ਜਿਹਨੇ ਉਹ ਜਿਹਾ ਮੈਸੇਜ ਕੀਤਾ ਸੀ। ਤੁਸੀਂ ਯਾਰ ਬਿਨਾਂ ਮੰਗਿਓ ਸਲਾਹ ਨਹੀਂ ਦਿੰਦੇ, ਸਿੱਧੀ ਗੱਲ ਹੈ, ਸੱਚੀ ਗੱਲ ਹੈ ਯਾਰ, ਬੰਦੇ ਦੀ ਇੱਕ ਅਣਖ ਸੀ ਯਾਰ।
ਕਹਿੰਦੇ ਬਿਨਾਂ ਮੰਗੇ ਤੋਂ ਸਲਾਹ ਨਹੀਂ ਦਿੰਦੇ ਕਿਸੇ ਨੂੰ, ਸਲਾਹ ਉਹਨੂੰ ਦੇਈਦੀ ਹੈ ਜਿਹੜਾ ਸਲਾਹ ਲੈਣ ਆਵੇ। ਬਿਨਾਂ ਗੱਲਾਂ ਤੋਂ ਕਿਸੇ ਨੂੰ ਸਲਾਹਾਂ ਨਹੀਂ ਦੇਈਦੀਆਂ ਹੁੰਦੀਆਂ। ਤੇ ਸੱਚੀ ਗੱਲ ਹੈ ਯਾਰ, ਯਾਰ ਕੀ ਗਾਵਾਂ ਇਸ ਗਾਣੇ ਬਾਰੇ, ਤੁਸੀਂ ਖੁਦ ਮਤਲਬ ਸਮਝੋ ਤੇ ਐਂਡਲੈਸ ਯਾਰ। ਆਓ ਦੇਖੀ ਕਿਸੇ ਦੇ ਥੱਲੇ ਲੱਗ ਕੇ ਨਹੀਂ ਚੱਲਦਾ ਸੀ। ਕਹਿੰਦੇ ਨੀ ਮੈਂ ਉਹਨਾਂ ਨਾਲ ਨਹੀਂ ਬਹਿੰਦਾ ਜਿਹੜੇ ਸਾਰਿਆਂ ਨਾਲ ਬਹਿੰਦੇ ਸੀ, ਇਹ ਫਰਕ ਸੀ ਉਹਦਾ। ਗੱਲ ਤਾਂ ਇੱਥੇ ਮੁੱਕਦੀ ਹੈ ਯਾਰ ਕਿ ਕਿਸੇ ਦੇ ਥੱਲੇ ਲੱਗ ਕੇ ਨਹੀਂ ਜਿਉਣਾ। ਤੇ ਜੇ ਮੈਂ ਕਹਿੰਦਾ ਕਿ ਸੱਚੀ ਆਹ ਕਲਮ ਜਿਹੜੀ ਹੈ ਨਾ, ਜੇ ਤੁਸੀਂ ਸਮਝ ਜਾਓ ਤੇ ਕਿਸੇ ਦੇ ਅੱਜ ਤੱਕ ਚਾਪਲੂਸੀਆਂ ਨਾ ਕਰੋ, ਕਿਸੇ ਦੇ ਥੱਲੇ ਲੱਗ ਕੇ ਨਾ ਚਲੋ। ਜੋ ਤੁਹਾਡਾ ਹੱਕ ਹੈ ਇਹ ਖੁੱਲ੍ਹ ਕੇ ਗੱਲ ਕਰੋ ਯਾਰ, ਕਿਉਂ ਚਾਪਲੂਸੀਆਂ ਕਰਦੇ ਫਿਰਦੇ? ਅੱਜ ਵੀ ਕਈ ਸਰਕਾਰਾਂ ਦੀਆਂ ਚਾਪਲੂਸੀਆਂ ਕਰਦੇ ਨੇ। ਕਹਿੰਦੇ ਦਬਕੇ ਦੇ ਨਾਲ ਮੰਗਦੇ ਹੋ ਅਸੀਂ ਤਾਂ ਨਹੀਂ ਦਿੰਦੇ, ਪਿਆਰ ਦੇ ਨਾਲ ਗੱਲ ਹੋਰ ਹੁੰਦੀ ਹੈ, ਪਰ ਦਬਕੇ ਦੇ ਨਾਲ ਮੰਗਦੇ ਕਹਿੰਦੇ ਅਸੀਂ ਤਾਂ ਨਹੀਂ ਦਿੰਦੇ। ਗੱਲ ਤਾਂ ਦਬਕਾ ਨਾ ਮਾਰੋ, ਜਿਹੜੀ ਚੀਜ਼ ਇੱਕ ਪਿਆਰ ਦੇ ਨਾਲ ਕੋਈ ਚੀਜ਼ ਕਿਸੇ ਕੋਲ ਲੈਣੀ, ਉਹ ਬੰਦਾ ਹੱਸ ਕੇ ਦੇ ਦਿੰਦਾ ਯਾਰ। ਕੋਈ ਆ ਇੱਧਰ ਤੇ, ਆਹ ਪੰਜਾਬ ਹੈ ਜਿਹੜਾ ਪਾਣੀ ਦੀਆਂ ਛਬੀਲਾਂ ਲਾਉਂਦਾ ਹੈ, ਆਹ ਪੰਜਾਬ ਹੈ ਜਿਹੜਾ ਕਹਿ ਲਈਏ ਇੱਥੋਂ ਯਾਰ ਪਾਣੀ ਕਹਿ ਲਈਏ, ਪੰਜਾਂ ਦਰਿਆਵਾਂ ਦੀ ਧਰਤੀ ਕਿਹਾ ਜਾਂਦਾ ਸੀ ਜਿਹਨੂੰ ਪੰਜਾਬ ਨੂੰ। ਪਰ ਕਹਿੰਦੇ ਤੁਸੀਂ ਦਬਕੇ ਦੇ ਨਾਲ ਜਿਹੜੀ ਚੀਜ਼ ਮੰਗਦੇ ਨਾ, ਉਹ ਤਾਂ ਨਹੀਂ ਦਿੰਦੇ ਅਸੀਂ। ਬਹੁਤ ਵਧੀਆ, ਆਹ ਦੇਖੀ ਸਿੱਧੂ ਮੂਸੇ ਵਾਲਾ ਉਹ ਬੰਦਾ ਹੈ ਜਿਹੜਾ ਕਹਿ ਲਈਏ ਜਣੇ ਖਣੇ ਦਾ ਆਪਣੇ ਗਾਣਿਆਂ ਦੇ ਵਿੱਚ ਨਾਮ ਨਹੀਂ ਲੈਂਦਾ, ਉਹਨਾਂ ਦਾ ਨਾਮ ਲੈਂਦਾ ਜਿਹੜੇ ਚੋਟੀ ਦੇ ਖਿਲਾੜੀ ਹੁੰਦੇ ਨੇ, ਜਿਹਨਾਂ ਨੇ ਕੁਝ ਕਰਕੇ ਦਿਖਾਇਆ ਹੁੰਦਾ ਹੈ ਆਪਣੇ ਜੀਵਨ ਦੇ ਵਿੱਚ। ਤੇ ਉਹ ਇਸ ਕਰਕੇ ਜੇ ਤੁਸੀਂ ਇਹਨਾਂ ਦੀ ਪ੍ਰੋਪਰਲੀ ਜਾਣਕਾਰੀ ਦਿੰਦੇ ਹੋ, ਵੈਸੇ ਤੇ ਸਾਰਿਆਂ ਨੇ
ਬੜਿਆਂ ਨੇ ਸਰਚ ਕਰ ਹੀ ਲਿਆ ਹੋਊਗਾ ਭਾਈ ਦਵਿੰਦਰ ਸਿੰਘ ਜੀ ਜਟਾਣਾ ਬਾਰੇ ਕਿ ਐਸ ਵਾਈ ਐਲ ਜਿਹੜੀ ਸਤਲੁਜ ਜਮੁਨਾ ਤੇ ਲੇਕ ਜਿਹੜੀ ਉਹਨਾਂ ਨੇ ਨਹਿਰ ਕੱਟਣੀ ਸੀ ਇੰਜੀਨੀਅਰਾਂ ਨੂੰ ਕਹਿ ਰਹੀ ਚੰਡੀਗੜ੍ਹ ਦੇ ਵਿੱਚ ਜਾ ਕੇ ਠੋਕਤਾ ਜੀ ਉਸ ਤੋਂ ਬਾਅਦ ਕਹਿ ਦਈਏ ਉਹਨਾਂ ਦੇ ਪਰਿਵਾਰ ਨੂੰ ਪੂਲੇ ਪਾਪੀ ਵਰਗੀਆਂ ਨੇ ਕਹਿ ਲਈਏ ਉਹਨਾਂ ਦੇ ਪਰਿਵਾਰ ਨੂੰ ਵੀ ਖਤਮ ਕਰ ਦਿੱਤਾ ਸੀ ਪਰ ਫਿਰ ਵੀ ਉਸ ਭਾਈ ਬਲਵਿੰਦਰ ਸਿੰਘ ਜਟਾਣਾ ਨੇ ਕਿਸੇ ਦਾ ਵਾਲ ਨਹੀਂ ਵਿੰਗਾ ਕੀਤਾ ਸੀ ਕਿਉਂਕਿ ਉਹ ਇਸ ਕਰਕੇ ਮਾਰਿਆ ਗਿਆ ਸੀ ਉਹਨਾਂ ਦੇ ਪਰਿਵਾਰ ਨੂੰ ਕਿ ਇਹ ਹਿੰਦੂਆਂ ਨਾਲ ਸਿੱਖ ਲੜਨਗੇ ਪਰ ਸਿੱਖ ਕੌਮ ਇਹੋ ਜਿਹੀ ਸੀ ਜਿਹੜਾ ਉਹਨਾਂ ਦੇ ਵਾਰ ਕਰਦਾ ਸੀ ਇਹ ਉਹਨੂੰ ਜਾ ਕੇ ਕਹਿੰਦੀ ਸੀ ਕਿਤੇ ਔੜ ਨੂੰ ਦੂਜੇ ਨੂੰ ਨਹੀਂ ਕੁਝ ਕਹਿੰਦੀ ਸੀ ਇਸ ਕਰਕੇ ਉਸ ਵਕਤ ਇਹ ਫੈਲਾਇਆ ਜਾ ਰਿਹਾ ਸੀ ਕਿ ਅਸੀਂ ਇਹਨਾਂ ਦੇ ਘਰਾਂ ਨੂੰ ਖਤਮ ਕਰਾਂਗੇ ਇਹ ਹਿੰਦੂਆਂ ਨਾਲ ਲੜਨਗੇ ਪਰ ਉਸ ਵਕਤ ਜਿਹਦਾ ਬਦਲਾ ਸੀ ਉਸ ਪੂਲੇ ਪਾਪੀ ਨੂੰ ਜਲਾ ਕੇ ਮਾਰਿਆ ਸੀ ਤੁਸੀਂ ਪੜ੍ਹ ਕੇ ਦੇਖਿਓ ਜੇਲ੍ਹ ਦੇ ਵਿੱਚ ਇਹਦੇ ਜੇ ਮੋੜ ਟਲੇ ਨਾ ਫਿਰ ਭਾਈ ਬਲਵਿੰਦਰ ਜਟਾਣਾ ਆ ਜਾਏਗਾ ਤੇ ਯਾਰ ਇਹੋ ਜਿਹਾ ਇਤਿਹਾਸ ਦੇ ਨਾਲ ਵਾਕਫ ਵੀ ਸੀ ਯਾਰ ਅੱਜ ਸਾਡੇ ਬੱਚੇ ਕਹਿ ਲਈਏ ਕਿ ਸਾਡੇ ਗਾਣੇ ਸੁਣਦੇ ਨੇ ਸਭ ਕੁਝ ਕਰਦੇ ਨੇ ਪਰ ਇਹੋ ਜਿਹੇ ਇਤਿਹਾਸ ਦੇ ਨਾਲ ਅਗਲਾ ਵਾਕਫ ਵੀ ਏਡੀ ਤਿੱਖੀ ਕਲਮ ਸੀ ਉਹਦੀ ਯਾਰ ਕਹਿ ਲਈਏ ਕਿ ਕਹਿੰਦੇ ਨਿੱਤ ਨਵਾਂ ਕੋਈ ਗਾਣਾ ਹੋ ਤੇ ਮੈਂ ਕਹਿੰਦਾ ਕਿ ਜੇ ਅੱਜ ਵੀ ਸਰੀਰ ਕਰਕੇ ਉਹ ਜਿਉਂਦਾ ਹੁੰਦਾ ਤੇ ਆਉਣ ਵਾਲੇ ਮੁੱਦਿਆਂ ਦੇ ਨਾਲ ਜਿਹੜੇ ਅੱਜ ਵੀ ਕਈ ਕਹਿ ਲਈਏ ਕੋਈ ਹੋਰ ਰਿਪਲਾਈ ਕਰਦਾ ਨਾ ਉਹਨਾਂ ਦੇ ਭਿਉਂ ਭਿਉਂ ਕੇ ਮੂੰਹ ਤੇ ਚਪੇੜਾ ਮਾਰਨੀਆਂ ਸੀ ਜਿਹੜਾ ਵੀ ਅੱਜ ਕੋਈ ਉਹਨੂੰ ਬੋਲਦਾ ਸੀ ਯਾਰ ਇਸ ਕਰਕੇ ਯਾਰ ਸਲਿਊਟ ਹੈ ਸਿੱਧੂ ਮੂਸੇਵਾਲੇ ਦੀ ਸੋਚ ਨੂੰ ਤੇ ਸਿੱਧੂ ਮੂਸੇਵਾਲੇ ਦੀ ਕਲਮ ਨੂੰ ਤੇ ਇੱਕ ਉਹਨਾਂ ਨੂੰ ਜਿਨ੍ਹਾਂ ਨੇ ਉਹਨਾਂ ਦਾ ਇਹ ਖਜ਼ਾਨਾ ਜਿਹੜਾ ਸਾਂਭ ਕੇ ਰੱਖਿਆ ਹੋਇਆ ਯਾਰ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਯਾਰ ਬਿਨਾਂ ਗੱਲ ਤੋਂ ਜਿਹੜਾ ਉਹਨਾਂ ਦੇ ਚੈਨਲ ਤੇ ਅਪਲੋਡ ਨਹੀਂ ਹੁੰਦਾ ਉਹ ਲੀਕੜ ਨਾ ਕਰੋ ਯਾਰ ਜਿਹਨਾਂ ਉਹ ਪਿਓ ਦੀ ਪੁੱਤ ਦੀ ਕਮਾਈ ਹੈ ਯਾਰ ਇਸ ਕਰਕੇ ਹੱਕ ਨਾ ਮਾਰੋ ਕਿਸੇ ਦਾ ਜਿਹਦਾ ਹੈ ਉਹਦਾ ਹੱਕ ਉਹਨੂੰ ਜਾਣਾ ਚਾਹੀਦਾ ਹੈ ਸੋ ਸਲਿਊਟ ਹੈ ਬਹੁਤ ਵਧੀਆ ਸੌਂਗ ਬਹੁਤ ਸੋਹਣਾ ਯਾਰ ਇਤਿਹਾਸ ਦੀ ਗਵਾਹੀ ਭਰਦਾ ਇਹ ਸੌਂਗ ਮੈਂ ਕਹਿੰਦਾ ਜਿਵੇਂ 295 ਸੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਸੌਂਗ ਗੱਜੇਗਾ ਸਤਿ ਸ੍ਰੀ ਅਕਾਲ ਬਾਏ ਬਾਏ।